سبحان اللہ سبحان اللہ بابا کون ہے تاجدار چورا شریف سبحان اللہ پرے صغیر دی 72 گدیاں دا پیر حضرت بابا جی سرکار حضرت بابا جی پیر سید حیدر شاہ بادشاہ رحمۃ اللہ علیہ تاجدار چورا شریف بیٹھے نے چیک کر جدو قریب آیا نا تے کہندا بابا جی ٹکٹ تے آ فرماندے جی میں انہاں نال ہاں سبحان اللہ میں انہاں نال او چیک کر جدو بابا جی کول گئے تے بابا جی نو کہندا بابا جی ٹکٹ آپ بندے دو سن ایک بابا جی تے ایک خادم نال مگر آپ نے ٹکٹاں تین چکر آئیاں سبحان اللہ چکر جدو چلا گیا تے پیر افتخار الحسن شاہ زیدی فرماتے ہیں میں اٹھ کے بابا جی دے قریب آیا تے عرض کیتی بابا جی بندے تسی دو تے ٹکٹاں تین آپ نے فرمایا مینوں پتہ سی کوئی بغیر ٹکٹا آ ہی جاندا ہے سبحان اللہ بغیر ٹکٹا بھی آ ہی جاندا ہے آ فرماتے ہیں دراصل میں آکھیا دنیا تے میرے انہاں دے نال تے میں نے انہاں بلیاں نے بچا لیا میرا ایمان کہندا جے تو قیامت دے آ رہا ہوے گا لوگ ٹولیاں بنا کے جنت وچ جان گے میں انہاں نال بے شک آئی وب تگو الیہ الوسیلہ سبحان اللہ کسی اس نہ لامے جنوں راہ دا پتہ ہے قیامت نو کہن والا بنے میں انہاں نال بے شک سبحان اللہ میں سبحان اللہ اللہ تعالی حضرت سخی سلطان باہو دے دربار سبحان اللہ سبحان اللہ بولو فرمان سبحان اللہ سبحان اللہ ہاتھ نہیں چکنا مات کے سبحان اللہ سبحان اللہ میں چند دن قبل بھی گجرات ہے تو میں دس کے گیا حضرت شاہ جی میں لاہور تقریر کر رہا 40 عمرے دے ٹکٹ سن تے بہت بڑا لکھاں دا اجتماع سی ہزاراں نہیں لکھاں دا الحمدللہ تو میں بھائی آکھیا بھائی جنے جنت چ جانا نا ہاتھ کھڑا کر لے سارے ہاتھ کھڑے کر لے میرے سامنے نوجوانوں نے ہاتھ نہ کھڑے کیتے میں کہ بھائی تو جنت نہیں جانا کہندے جانا ہے تے میں کہ ہاتھ نہیں کھڑے کیتے کہن لگا حافظ جی امی نے آکھیا جی پتر ماں باپ تو سیدھا ہی جا رہا ہے جنوں اج دی مجبوری نہیں نا او ہاتھ چوک کے بلا سبحان اللہ سبحان اللہ اور ہور اچھا بولو گرامی قدر عارفان دے سلطان نے کہتا بڑا مٹھا جرام پیش فرمایا کہ وسیلہ کی ہے آبی رجا فرما دینا نال کو سنگی پیر باہو فرماتے ہیں نال کو سنگی سنگ نہ کر گئے اللہ اکبر کل نو لاج کل کے نو علماء فرماتے ہیں انسان دیاں اگلیاں تے پچھلیاں سات سات پشتاں نو کل کہہ جاندے سبحان اللہ پیر باہو فرماتے ہیں نال کو سنگی سنگ نہ کر گئے کل نو لاج نہ لاجے اللہ اکبر فرماندے نے کسے بھاڑے نال یاری نہ لاویں کھلوں نو لاج لگ جائے اللہ جے یاری لانی ہے نا تے فرماندے نے پھر واپس اگو ہی لئی ہلو وسیلہ والے سبحان اللہ کسے وسیلے والے نہ دام آدم علیہ السلام نے کی اکھیا سی اللہم مغفر لی یا اللہ میری بخشش فرما بے حق محمد محمد صلی اللہ علیہ وسلم اللہ فرما آدم سر چکلا معافی سبحان اللہ 350 سال بعد اللہ فرما جا آدم تینوں معافی عرض کیتی اللہ ہن کیوں معاف کیتے فرما وسیلہ محمد پائے اجے تے اپنی معافی مانگی اج قیامت تک دی اولاد دی معافی مانگ دو محمد دے صدقے سارے نوں معاف کر دے سبحان اللہ وب تغو الیہ الوسیلہ
ਇਹਨੂੰ ਕਹਿੰਦੇ ਨੇ ਜ਼ਰੂਰਤ ਹੈ ਮੁਰਸ਼ਿਦ। ਆ ਨੌਜਵਾਨ ਸਾਡੇ ਪੁੱਛਦੇ ਨਾ ਕਿ ਪੀਰਾਂ ਦੀ ਕੀ ਲੋੜ ਹੈ, ਮੇਰੇ ਅੱਬੂ ਹੀ ਮੇਰੇ ਪੀਰ ਨੇ, ਮੇਰੀ ਅੰਮੀ ਮੇਰੇ ਪੀਰ ਹੈ, ਹੈ ਨਾ। ਕਹਿੰਦੇ ਨਾ ਨਹੀਂ ਜੀ ਮੈਨੂੰ ਕੀ ਪੀਰਾਂ ਦੀ ਲੋੜ ਹੈ, ਮੇਰੀ ਅੰਮੀ ਮੇਰਾ ਪੀਰ ਹੈ, ਮੇਰਾ ਅੱਬੂ ਮੇਰਾ ਪੀਰ ਹੈ। ਅਬੂ ਬਕਰ ਸਦੀਕ ਦੀ ਅੰਮੀ ਵੀ ਹੈ ਸੀ ਤੇ ਅਬੂ ਵੀ ਹੈ ਸੀ, ਉਮਰੇ ਫਾਰੂਕ ਦੀ ਅੰਮੀ ਵੀ ਹੈ ਸੀ ਤੇ ਅਬੂ ਵੀ ਹੈ ਸੀ, ਉਸਮਾਨੇ ਗਨੀ ਮੌਲਾ ਅਲੀ ਬਿਲਾਲ ਤਲਹਾ ਜ਼ੁਬੈਰ ਅਬੂ ਹੁਰੈਰਾ ਸਾਰੇ ਸਹਾਬਾ ਦੇ ਅਬੂ ਵੀ ਤੇ ਅੰਮੀ ਵੀ ਹੈ ਸੀ, ਪਰ ਉਹਨਾਂ ਫਿਰ ਵੀ ਮੁਹੰਮਦ ਦੇ ਹੱਥਾਂ ਤੇ ਹੱਥ ਰੱਖ ਕੇ ਸੁਭਾਨ ਅੱਲਾਹ ਪਤਾ ਚੱਲਿਆ ਬੈਤ ਕਰਨਾ ਇਨਨ ਲਦੀਨ ਯੁਬਾਇਉਨਕ ਇਨਮਾ ਯੁਬਾਇਉਨ ਅੱਲਾਹ। ਅੱਲਾਹ ਨੇ ਕੁਰਾਨ ਵਿੱਚ ਫਰਮਾਇਆ ਮਹਬੂਬਾ ਆ ਜਿਹੜੇ ਤੇਰੇ ਹੱਥਾਂ ਤੇ ਹੱਥ ਰੱਖ ਕੇ ਬੈਤ ਪੇ ਕਰਦੇ ਨੇ ਤੇਰੇ ਨਹੀਂ, ਰੱਬ ਦੇ ਹੱਥਾਂ ਤੇ ਹੱਥ ਰੱਖ ਕੇ ਬੈਤ ਪੇ ਕਰਦੇ। ਸੁਭਾਨ ਅੱਲਾਹ ਇਹਨੂੰ ਕਹਿੰਦੇ ਨੇ ਬੈਤ, ਇਹਨੂੰ ਕਹਿੰਦੇ ਨੇ ਮੁਰਸ਼ਿਦ ਦੀ ਜ਼ਰੂਰਤ, ਇਹਨੂੰ ਕਹਿੰਦੇ ਨੇ ਵਸੀਤਾ। ਇਸੇ ਵਾਸਤੇ ਹਜ਼ਰਤ ਖਾਜਾ ਬਾਈ ਅਜ਼ੀਜ਼ ਬੁਸਤਾਮੀ ਨੇ ਫਰਮਾਇਆ ਜਿਹਦਾ ਮੁਰਸ਼ਿਦ ਕੋਈ ਨਾ ਹੋਵੇ ਉਹਦਾ ਮੁਰਸ਼ਿਦ ਸ਼ੈਤਾਨ ਹੁੰਦਾ। ਅੱਲਾਹੁ ਅਕਬਰ। ਮੁਰਸ਼ਿਦ ਦਾ ਮਾਨਾ ਹੁੰਦਾ ਹਾਦੀ, ਹਾਦੀ ਦਾ ਮਤਲਬ ਹੁੰਦਾ ਹਦਾਇਤ ਦੇਣ ਵਾਲਾ, ਰਸਤਾ ਵਿਖਾਉਣ ਵਾਲਾ। ਤੇ ਆ ਫਰਮਾਉਂਦੇ ਨੇ ਜਿਹਦਾ ਮੁਰਸ਼ਿਦ ਕੋਈ ਨਾ ਹੋਵੇ ਉਹਨੂੰ ਸ਼ੈਤਾਨ ਜਿੱਧਰ ਦਿਲ ਕਰੇ ਲੈ ਜਾਵੇ, ਉਹਦਾ ਫਿਰ ਮੁਰਸ਼ਿਦ ਤੇ ਹਾਦੀ ਸ਼ੈਤਾਨ ਹੋ ਗਿਆ। ਤੇ ਜੇ ਹੋਵੇ ਨਾ ਮੁਰਸ਼ਿਦ ਦੇ ਹੱਥਾਂ 'ਚ ਹੱਥ ਦਿੱਤਾ, ਯਾਦ ਰੱਖਿਓ ਅੱਜ ਮੈਂ ਤੁਸੀਂ ਆਪਣੇ ਮੁਹੱਲੇ ਤੇ ਦੁਕਾਨਾਂ ਤੇ ਬਾਜ਼ਾਰਾਂ ਵਿੱਚ ਪਹਿਰੇਦਾਰ ਰੱਖਿਆ ਨਾ, ਰਾਤ ਨੂੰ ਜਦੋਂ ਮੈਂ ਪ੍ਰੋਗਰਾਮ ਤੋਂ ਵਾਪਸ ਜਾਵਾਂ ਤੇ ਮੈਂ ਤੁਹਾਡੇ ਗੁਜਰਾਤ ਤੋਂ ਗੁਜ਼ਰਾਂ ਜਾਂ ਕਿਸੇ ਵੀ ਸ਼ਹਿਰ ਤੋਂ, ਤੇ ਮੈਂ ਵੇਖਣਾ ਸਾਰੇ ਬਾਜ਼ਾਰ ਬੰਦ ਹੁੰਦੇ ਨੇ, ਪਹਿਰੇਦਾਰ ਜਾਗਦਾ ਹੁੰਦਾ। ਕਿਉਂ? ਇਸ ਵਾਸਤੇ ਅਸੀਂ ਪਹਿਰੇਦਾਰ ਰੱਖਦੇ ਹਾਂ, ਅਸੀਂ ਸੋ ਜਾਈਏ, ਸਾਡੇ ਮਾਲ ਦੀ ਰਾਖੀ ਕਰੇ। ਜਿਹੜਾ ਹੁੰਦਾ ਨਾ ਮੁਰਸ਼ਿਦ ਉਹ ਹੁੰਦਾ ਇਮਾਨ ਦਾ ਰੱਖਾ। ਸੁਭਾਨ ਅੱਲਾਹ। ਮਾਲ ਦੇ ਪਹਿਰੇਦਾਰ ਰੱਖੇ ਨਾ, ਕੋਈ ਇਮਾਨ ਦਾ ਪਹਿਰੇਦਾਰ ਵੀ ਰੱਖੋ। ਸੁਭਾਨ ਅੱਲਾਹ। ਇਸ ਜ਼ਮਾਨੇ ਦੇ ਅੰਦਰ ਮਾਲ ਦੇ ਡਾਕੂ ਥੋੜੇ ਨੇ ਤੇ ਇਮਾਨ ਦੇ ਡਾਕੂ ਹੋ ਗਏ। ਅੱਲਾਹੁ ਅਕਬਰ। ਆਪਣੇ ਆਪਣੇ ਇਮਾਨ ਨੂੰ ਦੇਖੋ, ਪਹਿਰੇਦਾਰ ਬਿਠਾਓ, ਕਿਸੇ ਅੱਲਾਹ ਦੇ ਮਰੀ ਦੇ ਹੱਥਾਂ 'ਚ ਹੱਥ ਦੇਖੋ, ਕੋਈ ਇਮਾਨ ਦਾ ਪਹਿਰੇਦਾਰ ਬਿਠਾਓ। ਇੱਕ ਮੁਰੀਦ ਗਿਆ ਆਪਣੇ ਮੁਰਸ਼ਦ ਦੀ ਬਾਰਗਾਹ 'ਚ, ਕਹਿ ਲੱਗਾ 40 ਸਾਲ ਹੋਏ ਨੇ ਬਾਬਾ ਜੀ ਬੈਤ ਹੋਇਆ ਤੇ ਮੈਨੂੰ ਮਿਲਿਆ ਕੁਝ ਨਹੀਂ। ਆਪਨੇ ਫਰਮਾ ਤੂੰ ਸਿੱਖ ਹੋ ਗਿਆ? ਮੈਂ ਕਿਹਾ ਜੀ ਨਹੀਂ। ਫਰਮਾ ਹਿੰਦੂ ਹੋ ਗਿਆ? ਬਾਬਾ ਜੀ ਨਹੀਂ। ਫਰਮਾਇਆ ਈਸਾਈ ਬਣ ਗਿਆ? ਬਾਬਾ ਜੀ ਨਹੀਂ। ਫਰਮਾਇਆ ਯਹੂਦੀ ਹੋ ਗਿਆ? ਬਾਬਾ ਜੀ ਨਹੀਂ। ਫਰਮਾਇਆ ਬਦ ਅਕੀਦਾ ਹੋ ਗਿਆ? ਬਾਬਾ ਜੀ ਨਹੀਂ। ਤੇ ਫਰਮਾਇਆ ਚੱਲਿਆ 40 ਸਾਲ ਤੇਰੇ ਇਮਾਨ ਦੀ ਰਾਖੀ ਕਰਦਾ ਰਿਹਾ, ਤੂੰ ਅਜੇ ਵੀ ਇਮਾਨ ਵਾਲਾ, ਅਜੇ ਵੀ ਕਹਿਣਾ ਮੈਨੂੰ ਦਿੱਤਾ ਕੁਝ ਨਹੀਂ। ਸੁਭਾਨ ਅੱਲਾਹ। 40 ਸਾਲ ਹੋ ਗਏ ਮੈਨੂੰ ਤੇਰੇ ਇਮਾਨ ਦੀਆਂ ਰਾਖੀਆਂ ਕਰਦੇ ਆ, ਅਜੇ ਵੀ ਕਹਿਣਾ ਕਿ ਮੈਨੂੰ ਪੀਰਾਂ ਨੇ ਦਿੱਤਾ ਕੁਝ ਨਹੀਂ। ਪੀਰ ਇਮਾਮ ਦੇ ਪਹਿਰੇਦਾਰ ਹੋ ਗਏ। ਅੱਜ ਮੈਂ ਪੀਰਾਂ ਦੇ ਪੀਰ ਦਾ ਜ਼ਿਕਰ ਕਰਨ ਲੱਗਾ। ਸੁਭਾਨ ਅੱਲਾਹ। ਅਗਰ ਜ਼ਰੂਰਤ ਹੈ ਮੁਰਸ਼ਦ ਤੇ ਗੁਫ਼ਤਗੂ ਕਰੀਏ ਤਾਂ ਅਲਹਮਦੁਲਿਲਾਹ ਦੇ ਤੇ ਕੁਰਾਨ ਤੇ ਹਦੀਸ ਚੋਂ ਬੇਸ਼ੁਮਾਰ ਚਲਾ ਜਾਂਦਾ। ਮੈਂ ਅੱਜ ਪੀਰਾਂ ਦੇ ਪੀਰ ਦਾ ਜ਼ਿਕਰ ਕਰਨ ਲੱਗਾ। ਨੌਜਵਾਨੋ ਯਾਦ ਰੱਖੀਗਾ, ਕਿਸੇ ਦੀ ਅਜ਼ਮਤ ਨੂੰ ਵੇਖਣਾ ਹੋਵੇ ਨਾ ਤੇ ਯਾਦ ਦੇ ਤਾਲ ਕਿਵੇਂ ਕਿਤੇ ਨਾ ਤੇਰਾ ਨਾਮ ਲਿਖਾ। ਸੁਭਾਨ ਅੱਲਾਹ। ਸੁਭਾਨ ਅੱਲਾਹ। ਇਨਸਾਨ ਦੀ ਪਛਾਣ ਉਹਦੇ ਤਾਲ ਕਿਤੇ ਨਾਮ ਕਿਆ ਹੋ ਸਕਦੀ ਹੈ? ਉਸੇ ਪਾਸੋਂ ਅੱਲਾਹ ਦੇ ਵਲੀ ਨੇ, ਜਿਨ੍ਹਾਂ ਦੇ ਦਾਦਕੇ ਵੀ ਵਲੀ ਨੇ, ਨਾਨਕੇ ਵੀ ਵਲੀ ਨੇ। ਉਸੇ ਪਾਕ ਦੇ ਦਾਦਕੇ ਹਜ਼ਰਤ ਇਮਾਮੇ ਹਸਨ ਦੀ ਔਲਾਦ ਨੇ। ਸੁਭਾਨ ਅੱਲਾਹ। ਤੇ ਆਪਦੇ ਨਾਨਕੇ ਹਜ਼ਰਤ ਇਮਾਮੇ ਹੁਸੈਨ ਦੀ ਔਲਾਦ। ਸੁਭਾਨ ਅੱਲਾਹ। ਇਸ ਵਾਸਤੇ ਉਸੇ ਪਾਕ ਨੂੰ ਹਸਨੀ ਹੁਸੈਨੀ ਕਿਹਾ ਜਾਂਦਾ, ਬਾਪ ਵੱਲੋਂ ਹਸਨੀ ਤੇ ਇਮਾਮ ਮਾਂ ਵੱਲੋਂ ਹੁਸੈਨੀ। ਸੁਭਾਨ ਅੱਲਾਹ।